उस्ताद आओ आ गई स्पोर्ट्स टीम नवी। अच्छा लगी ਉਹ शर्त ਗਰਾਊਂਡ 'ਚ ਤੇਰੇ ਕੋਲ ਭੱਜ ਨਹੀਂ ਹੁੰਦਾ। ਵੈਸੇ ਬੰਦਾ ਸੁਪਨੇ 'ਚ ਬਹੁਤ ਭੱਜਦਾ ਜੇ ਮਗਰ ਊਠ ਲੱਗਾ ਹੋਵੇ ਤਾਂ, ਪਰ ਤੈਨੂੰ ਤੇ ਊਠ ਹੀ ਫੜ ਲੈਂਦਾ ਹੋਣਾ। ਕੋਈ ਨਹੀਂ, 2 ਰੇਸਾਂ ਪਈਆਂ ਫਾਈਨਲ ਤੋਂ ਪਹਿਲਾਂ, ਦੇਖ ਲਾਂਗੇ। ਅੱਛਾ, ਗੱਲ ਨਾ ਅਸਲ 'ਚ ਸਾਰੀ ਟਾਈਮ ਦੀ ਹੁੰਦੀ ਆ, ਸੋ ਐਵੇਂ ਨਾ ਦਿਲ 'ਚ ਬਾਲਾ ਵਹਿਮ ਜਾਂ ਨਹੀਂ ਰੱਖੀਦਾ ਹੁੰਦਾ। ਇੱਥੇ ਬਗਾਨੇ ਪੁੱਤ ਖਰੇ ਤੋਂ ਖਰੇ ਪਏ ਆ। ਇਹਨਾਂ ਨੂੰ ਲੱਗਦਾ ਕੱਲੇ ਭੱਜਣ ਨਾਲ ਮੈਡਲ ਜਿੱਤੇ ਜਾਂਦੇ ਨੇ। ਉਹ ਨਾ, ਪੈਸੇ ਵੀ ਕੋਲ ਚਾਹੀਦੇ ਨੇ। ਕਿੱਲਾ ਕੁ ਜ਼ਮੀਨ ਹੋਣੀ ਹੈ, 40-50 ਹਜ਼ਾਰ ਠੇਕਾ। ਇਸੇ ਕਰਕੇ ਮੈਡਲ ਜਿੱਤਣਾ ਇਹ ਪਿੰਡਾਂ ਵਾਲਿਆਂ ਦੇ ਵਾਸਤੇ ਗੱਲ ਨਹੀਂ ਆ। वीर जी जे भाई आप करिए ना बासमती 80,000 दी निकल जाती, फिर मेडल मिल जूगा। मेडल मिल जूगा। ओए मोटे बुलट वाला जो है बुलेट वाले बुलेट वाले बूट भाई बुलेट वाले ਬੁਲਟ ਨਹੀਂ ਓਏ,